ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਜ਼ਿਆਦਾ ਤੁਸੀਂ ਇਹ ਸੁਣਿਆ ਹੋਵੇਗਾ ਕਿ ਮੇਰੀ ਹੋਂਦ ਨੂੰ ਖਤਰਾ, ਸਾਡੀ ਐਗਜ਼ਿਸਟੈਂਸ ਨੂੰ ਖਤਰਾ, ਸਿੱਖੀ ਨੂੰ ਖਤਰਾ, ਪੰਜਾਬੀ ਬੋਲੀ ਨੂੰ ਖਤਰਾ, ਸਾਡੇ ਭਾਈਚਾਰੇ ਨੂੰ ਖਤਰਾ। ਹੁਣ ਇਹ ਜਿਹੜੀ ਐਗਜ਼ਿਸਟੈਂਸ ਹੈ, ਜਿਹੜੀ ਹੋਂਦ ਹੈ, ਇਹਦਾ ਖਤਰਾ ਕਿਵੇਂ ਪੈਦਾ ਹੁੰਦਾ ਹੈ, ਕਿੱਥੋਂ ਪੈਦਾ ਹੁੰਦਾ ਹੈ, ਇਹ ਵਿਚਾਰ ਕਿੱਥੋਂ ਆਇਆ ਹੈ, ਇਹਨੂੰ ਡਾਇਗਨੋਸ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਗੁਰਬਾਣੀ ਦਾ ਵਚਨ ਹੈ, ਵਡਹੰਸ ਮਹੱਲਾ ਤੀਜਾ, ਹਉਮੈ ਨਾਵੇ ਨਾਲ ਵਿਰੋਧ ਹੈ, ਦੋਇ ਨਾ ਵਸੈ ਇੱਕ ਠਾਏ, ਹਉਮੈ ਵਿੱਚ ਸੇਵਾ ਨਾ ਹੋਵਈ, ਤਾਂ ਮਨ ਬਿਰਥਾ ਜਾਏ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਹਉਮੈ ਹੈਗੀ ਆ, ਜਿਹੜੀ ਐਗਜ਼ਿਸਟੈਂਸ ਹੈਗੀ ਆ, ਉਹਦਾ ਹੁਕਮ ਨਾਲ ਵਿਰੋਧ ਹੈ। ਜਿਹੜੀ ਸਾਡੀ ਹੋਂਦ ਨੂੰ ਖਤਰਾ ਹੈ ਨਾ, ਉਹ ਸਾਡੀ ਮਨਮਰਜ਼ੀ ਨੂੰ ਖਤਰਾ ਹੈਗਾ। ਕੋਈ ਵੀ ਵਿਅਕਤੀ ਹੈ, ਉਹਨੇ ਆਪਣੇ ਮਨ ਵਿੱਚ ਕੁਝ ਸੱਚ ਮੰਨਿਆ, ਉਹ ਸੱਚ ਹੈ ਨਹੀਂ, ਪਰ ਜਦੋਂ ਉਹਦਾ ਕੋਈ ਵਿਰੋਧ ਕਰਦਾ ਹੈ, ਉਹਨੂੰ ਲੱਗਦਾ ਹੈ ਮੇਰੀ ਹੋਂਦ ਨੂੰ ਖਤਰਾ ਹੈਗਾ। ਇਸੇ ਤਰ੍ਹਾਂ ਹਉਮੈ ਦੇ ਕਰਕੇ ਜਿਹੜਾ ਵਿਅਕਤੀ ਹੈ ਕੋਈ ਵੀ, ਉਹ ਆਪਣੀ ਮਨਮਰਜ਼ੀ ਦੇ ਪਿੱਛੇ ਚੱਲਣ ਕਰਕੇ ਉਹ ਹੁਕਮ ਦਾ ਵਿਰੋਧ ਕਰਦਾ ਹੈਗਾ। ਇਸ ਕਰਕੇ ਜਿਹੜਾ ਸੱਚ ਦਾ ਗਿਆਨ ਹੈਗਾ ਤੇ ਜਿਹੜਾ ਭਰਮ ਹੈ, ਇਹ ਦੋਵੇਂ ਇੱਕ ਜਗ੍ਹਾ ਨਹੀਂ ਟਿਕ ਸਕਦੇ ਹਨ। ਇਸ ਕਰਕੇ ਹਉਮੈ ਵਿੱਚ ਸੇਵਾ ਨਹੀਂ ਹੋ ਸਕਦੀ, ਤੇ ਇਸ ਕਰਕੇ ਮਨ ਜਿਹੜਾ ਹੈਗਾ ਆਪਣਾ ਜਿਹੜਾ ਜੀਵਨ ਹੈ ਵਿਅਰਥਾ ਗਵਾ ਕੇ ਵਾਪਸ ਚਲਾ ਜਾਂਦਾ ਹੈ। ਤੇ ਹਉਮੈ ਦੇ ਕਰਕੇ ਹਉਮੈ ਇਹ ਬੰਧਨਾ ਫਿਰ ਜੋਨੀ ਪਾਏ। ਇਹ ਹਉਮੈ ਦਾ ਇਹ ਬੰਧਨ ਹੈਗਾ ਕਿ ਬੰਧਨ ਦੇ ਕਰਕੇ, ਅਗਿਆਨਤਾ ਦੇ ਕਰਕੇ ਮੁੜ ਕੇ ਇਹ ਜੂਨਾਂ ਵਿੱਚ ਪੈਂਦਾ ਹੈ। ਹਉਮੈ ਦਾ ਸ਼ਬਦ ਦਾ ਅਰਥ ਹੈ ਹਉ ਪਲੱਸ ਮੈਂ। ਹੁਣ ਜਿਹੜਾ ਅੰਦਰ ਚਿੱਤ ਹੈਗਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਭਾਵੈ, ਪੀਪੇ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਿਖਾਏ। ਹੁਣ ਜਿਹੜਾ ਹਉ ਹੈਗਾ, ਜਿਹੜਾ ਬ੍ਰਹਮ ਸੀਗਾ, ਉਹਦੇ ਵਿੱਚ ਹਉ ਸੀਗੀ, ਹਉ ਦੇ ਕਰਕੇ ਉਹਨੂੰ ਸਰੀਰ ਮਿਲਿਆ ਹੈ। ਸਰੀਰ ਮਿਲਣ ਦੇ ਨਾਲ ਮੈਂ ਵੀ ਵਿੱਚ ਨਾਲ ਲੱਗੇ ਕਿ ਮੈਂ ਵੀ ਐਗਜ਼ਿਸਟ ਕਰਦਾ ਹਾਂ, ਮੇਰੀ ਵੀ ਹੋਂਦ ਹੈ, ਇਹ ਮੈਂ ਹੈ। ਇਹਨੂੰ ਆਪਾਂ ਪ੍ਰਾਈਡ ਵੀ ਕਹਿ ਦਿੰਦੇ, ਕਿਉਂਕਿ ਜਦੋਂ ਦਾ ਕੋਈ ਬੱਚਾ ਪੈਦਾ ਹੁੰਦਾ ਹੈ, ਸਾਰੇ ਘਰ ਦੇ ਉਹਨੂੰ ਇਹੋ ਹੀ ਉਪਦੇਸ਼ ਕਰਦੇ ਹਨ, ਗਿਆਨ ਦਿੰਦੇ ਹਨ ਕਿ ਭਾਈ ਤੂੰ ਵੱਡਾ ਹੋ ਕੇ ਪੈਸੇ ਟਕੇ ਕਮਾਉਣੇ ਹਨ, ਜ਼ਿੰਦਗੀ 'ਚ ਤਰੱਕੀ ਕਰਨੀ ਹੈਗੀ ਆ। ਕਦੀ ਕੋਈ ਇਹ ਨਹੀਂ ਕਹਿੰਦਾ ਹੈਗਾ ਤੂੰ ਸੱਚ ਅਨੁਸਾਰ ਚੱਲਣਾ ਹੈ, ਕਿਸੇ ਨਾਲ ਈਰਖਾ ਦਵੈਸ਼ ਨਹੀਂ ਕਰਨਾ, ਤੇ ਹੁਕਮ ਵਿੱਚ ਚੱਲਣਾ ਹੈ, ਗੁਰਬਾਣੀ ਦਾ ਉਪਦੇਸ਼ ਸੁਣਨਾ ਹੈ, ਮੰਨਣਾ ਹੈ, ਉਹਦੇ ਅਨੁਸਾਰ ਚੱਲਣਾ ਹੈ। ਇਸ ਦੀ ਬਜਾਏ ਸਾਰੇ ਇਹ ਉਪਦੇਸ਼ ਦਿੰਦੇ ਹਨ ਹਰੇਕ ਆਪਣਾ ਬੱਚੇ ਨੂੰ ਵੀ ਤੂੰ ਡਾਕਟਰ ਬਣਨਾ ਹੈ, ਤੂੰ ਇੰਜੀਨੀਅਰ ਬਣਨਾ ਹੈ, ਤੂੰ ਆਪਣੀ ਲਾਈਫ ਵਿੱਚ ਤਰੱਕੀ ਕਰਨੀ ਹੈ। ਅਸਲ ਵਿੱਚ ਇਹ ਤਰੱਕੀ ਦੀ ਲੜਾਈ ਨਹੀਂ ਹੈ, ਇਹ ਅਗਿਆਨਤਾ ਵਾਲੇ ਪਾਸੇ ਨੂੰ ਜਾਣ ਵਾਲੀ ਗੱਲ ਹੈ। ਗੁਰਬਾਣੀ ਦਾ ਵਚਨ ਹੈ, ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਹੁਣ ਇਹ ਸਾਰਾ ਕੁਛ ਅਵਿਦਿਆ ਹੈ, ਇਹਦੇ ਕਰਕੇ ਜਿਹੜਾ ਸੱਚ ਵਾਲਾ ਜਿਹੜਾ ਦੀਵਾ ਇਹਦਾ ਹੈਗਾ, ਸੱਚ ਸੋਚ, ਜਿਹੜੀ ਇਹਦੀ ਸੱਚ ਵਾਲੀ ਸ਼ਕਤੀ ਹੈ, ਜਿਹੜੀ ਇਹਦੀ ਬੁੱਧੀ ਹੈਗੀ, ਉਹ ਮਲੀਨ ਹੋ ਜਾਂਦੀ ਹੈ, ਕਿਉਂਕਿ ਉਹ ਸੰਸਾਰ ਅਨੁਸਾਰ ਸੋਚਣ ਲੱਗ ਜਾਂਦੀ ਹੈ। ਤੇ ਸੰਸਾਰ ਵਿੱਚ ਅੱਗੇ ਵਧਣ ਦੇ ਲਈ ਦੂਸਰੇ ਦਾ ਗਲਾ ਕੱਟਣਾ ਜ਼ਰੂਰੀ ਹੈ। ਇਸ ਕਰਕੇ ਇਹਦੀ ਜਿਹੜੀ ਬੁੱਧੀ ਹੈਗੀ, ਉਹ ਪਹਿਲਾਂ ਨਾਲੋਂ ਮਲੀਨ ਹੋ ਜਾਂਦੀ ਹੈ। ਮਲੀਨ ਹੋਣ ਕਰਕੇ ਜਿਹੜਾ ਹਉਮੈ ਵਿੱਚ ਸੇਵਾ ਨਹੀਂ ਹੁੰਦੀ, ਤੇ ਜਿਹੜਾ ਮਨ ਇਹ ਬਿਰਥਾ ਜਨਮ ਗਵਾ ਲੈਂਦਾ ਹੈ। ਹੁਣ ਗੁਰਬਾਣੀ ਦਾ ਇੱਕ ਵਚਨ ਇਹ ਵੀ ਆਉਂਦਾ ਹੈ, ਹਉਮੈ ਬੂਝੇ ਤਾਂ ਦਰ ਸੂਝੇ, ਗਿਆਨ ਵਿਹੂਣਾ ਕਤ ਲੂਝੇ। ਹੁਣ ਹਉਮੈ ਨੂੰ ਬੁੱਝਣਾ ਬਹੁਤ ਜ਼ਰੂਰੀ ਹੈ। ਜਿੰਨਾ ਚਿਰ ਆਪਾਂ ਹਉਮੈ ਨੂੰ ਬੁੱਝਦੇ ਨਹੀਂ ਹੈ, ਉਨਾ ਚਿਰ ਜਿਹੜਾ ਇਹ ਗਿਆਨ ਤੋਂ ਵਿਹੂਣਾ ਹੈਗਾ ਆਪਣਾ ਮਨ, ਤੇ ਇੱਧਰ ਉੱਧਰ ਭੱਜਿਆ ਫਿਰਦਾ ਹੈਗਾ, ਆਪਣੀ ਮਨਮਰਜ਼ੀ ਦੀਆਂ ਹੀ ਧਰਮ ਬਣਾ ਲਏ ਹੈਗੇ। ਇਸੇ ਕਰਕੇ ਬਹੁਤ ਸਾਰੇ ਜਿਹੜੇ ਸੰਤ ਵੀ ਹਨ, ਆਪਣੇ ਆਪ ਨੂੰ ਸੰਤ ਕਹਾਉਂਦੇ ਹਨ, ਜਾਂ ਹੁਣ ਤਾਂ ਚਲੋ ਸੰਤਾਂ ਵਾਲਾ ਲਕਬ ਨਹੀਂ ਲਾਉਂਦੇ, ਕਈ ਵਾਰ ਉਹ ਭਾਈ ਵਾਲਾ ਲਕਬ ਲਾਉਂਦੇ ਹਨ, ਦੂਸਰਿਆਂ ਤੋਂ ਦਸਵੰਧ ਲੈਂਦੇ ਹਨ। ਤੇ ਪਹਿਲਾਂ ਤਾਂ ਅਸੀਂ ਇਹ ਸੁਣਿਆ ਸੀ ਕਿ ਜਿਹੜਾ ਦਸਵੰਧ ਦਾ ਮਾਇਆ ਜਿਹੜੀ ਹੈ, ਪੈਸਾ ਲੈਣਾ, ਜਿਹੜਾ ਖਾਣਾ ਹੈਗਾ, ਉਹ ਜ਼ਹਿਰ ਖਾਣ ਦੇ ਬਰਾਬਰ ਹੈ। ਪਰ ਅੱਜ ਕੱਲ੍ਹ ਤਾਂ ਸੰਤਾਂ ਨੂੰ ਇਹ
ਜਿੰਨੇ ਵੀ ਗੁਰਦੁਆਰਿਆਂ ਵਾਲੇ ਡੇਰਿਆਂ ਵਾਲੇ ਹੈ ਜਾਂ ਗੁਰਦੁਆਰਿਆਂ ਦੇ ਵਿੱਚ ਪ੍ਰਧਾਨ ਹੈ, ਇਹ ਸਾਰੇ ਜਿਹੜੀ ਇਹ ਜ਼ਹਿਰ ਹੈ ਇਹ ਆਪ ਹੀ ਖਾ ਰਹੇ ਹਨ। ਜੇ ਜ਼ਹਿਰ ਆਪ ਖਾ ਰਹੇ ਹਨ ਤਾਂ ਤੁਸੀਂ ਦੂਸਰੇ ਨੂੰ ਕਿਵੇਂ ਇਹ ਜ਼ਹਿਰ ਖਾਣ ਤੋਂ ਰੋਕ ਸਕਦੇ ਹਨ ਜਾਂ ਰੋਕ ਸਕਦੇ ਹਾਂ। ਇਸ ਕਰਕੇ ਇਹ ਜ਼ਹਿਰ ਦਾ ਹੀ ਪ੍ਰਚਾਰ ਕਰਦੇ ਹਨ ਤੇ ਇਸ ਕਰਕੇ ਹਉਮੈ ਦਾ ਹੀ ਜਿਹੜੀ ਐਗਜ਼ਿਸਟੈਂਸ ਦੀ ਲੜਾਈ ਲੜ ਰਹੇ ਹਨ। ਸੱਚ ਦੀ ਲੜਾਈ ਜਿਹੜੀ ਉਹ ਕੋਈ ਵਿਰਲਾ ਹੀ ਲੜਦਾ ਹੁੰਦਾ ਹੈ। ਇਸ ਕਰਕੇ ਜੇ ਆਪਾਂ ਨੇ ਗੁਰਬਾਣੀ ਨੂੰ ਜਿਹੜੇ ਆਪਾਂ ਕਹਿੰਦੇ ਹਾਂ ਕਿ ਅਸੀਂ ਗੁਰੂ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਨੂੰ, ਤਾਂ ਫਿਰ ਉਹਨਾਂ ਨੂੰ ਜਿਹੜਾ ਸੱਚ ਦਾ ਗਿਆਨ ਲੈਣਾ ਚਾਹੀਦਾ, ਗੁਰਬਾਣੀ ਦਾ ਉਪਦੇਸ਼ ਸੁਣਨਾ ਚਾਹੀਦਾ, ਉਹਨੂੰ ਮੰਨਣਾ ਚਾਹੀਦਾ, ਉਹਦੇ ਅਨੁਸਾਰ ਚੱਲਣਾ ਚਾਹੀਦਾ ਹੈ। ਤਾਂ ਜਿਹੜਾ ਹੈਗਾ ਉਹ ਇੱਥੋਂ ਛੁਟਕਾਰਾ ਹੋ ਸਕਦਾ ਹੈ। ਹਰ ਚੇਤ ਮਨ ਮੇਰੇ ਤੂੰ ਗੁਰ ਕਾ ਸ਼ਬਦ ਕਮਾਏ, ਹੁਕਮ ਮੰਨੇ ਤਾਂ ਹਰ ਮਿਲੇ, ਤਾਂ ਵਿੱਚੋਂ ਹਉਮੈ ਜਾਏ ਰਹਾਉ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਹੇ ਮਨ ਮੇਰੇ, ਤੂੰ ਹਰ ਨੂੰ ਚੇਤ, ਤੂੰ ਹੁਕਮ ਨੂੰ ਸਮਝ, ਤੂੰ ਹੁਕਮ ਨੂੰ ਜਾਣ, ਗੁਰ ਕਾ ਸ਼ਬਦ ਕਮਾਏ। ਗੁਰ ਕਾ ਸ਼ਬਦ ਕਮਾਉਣਾ ਕੀ ਹੈ? ਜਿਹੜਾ ਗੁਰਬਾਣੀ ਦਾ ਉਪਦੇਸ਼ ਸੁਣਨਾ ਹੈ, ਸਮਝਣਾ ਹੈ, ਉਹਦੇ ਵਿੱਚ ਜਿਹੜੀ ਸੋਝੀ ਆਉਣੀ ਆ ਉਹ ਆਪਣੇ ਮਨ 'ਤੇ ਲਾਗੂ ਕਰਨੀ ਹੈਗੀ ਆ। ਲਾਗੂ ਕਰਕੇ ਉਹਦੇ ਅਨੁਸਾਰ ਮਨ ਨੂੰ ਚਲਾਉਣਾ ਹੈ। ਜਿਹੜਾ ਚਲਾਉਣਾ ਹੈ ਉਹਨੂੰ ਕਮਾਏ ਕਿਹਾ ਗਿਆ ਹੈ। ਹੁਣ ਕਮਾਈ ਜਿਹੜਾ ਸ਼ਬਦ ਤੁਸੀਂ ਸੁਣਿਆ ਹੋਊਗਾ, ਜਿਵੇਂ ਕੋਈ ਵੀ ਬੰਦਾ ਬਾਹਰ ਜਾਂਦਾ ਹੈ ਜਾਂ ਕਿਸੇ ਵੀ ਬਿਜ਼ਨਸ ਵਿੱਚ ਕਮਾਈ ਕਰਦਾ, ਕਹਿੰਦੇ ਇਹਨੇ ਬੜੀ ਕਮਾਈ ਕੀਤੀ ਹੈ, ਕਮਾਈ ਕੀਤੀ, ਬੜਾ ਪੈਸਾ ਕਮਾਇਆ ਹੈ। ਇਸੇ ਤਰ੍ਹਾਂ ਜਦੋਂ ਗੁਰਬਾਣੀ ਵਿੱਚ ਸ਼ਬਦ ਕਮਾਏ ਦੀ ਗੱਲ ਆਉਂਦੀ ਹੈ, ਇਹਦਾ ਮਤਲਬ ਆਪਾਂ ਗੁਰਬਾਣੀ ਦਾ ਉਪਦੇਸ਼ ਸੁਣਿਆ, ਮੰਨਿਆ ਹੈ, ਸਮਝਿਆ ਹੈ, ਉਹਦੇ ਅਨੁਸਾਰ ਚੱਲਦੇ ਹਾਂ। ਜਿਹੜਾ ਚੱਲਣਾ ਹੈਗਾ, ਜਿਹੜਾ ਉਹਦੇ ਅਨੁਸਾਰ ਆਚਰਣ ਬਣਾ ਕੇ ਇੱਕ ਆਪਣੀ ਸਹੀ ਗੁਰਬਾਣੀ ਅਨੁਸਾਰ ਜੀਵਨ ਜਿਉਣਾ ਹੈਗਾ, ਉਹ ਕਮਾਏ ਹੈਗਾ, ਉਹ ਸ਼ਬਦ ਕਮਾਉਣਾ ਹੈ। ਉਹਦੇ ਅਨੁਸਾਰ ਜੀਵਨ ਜਿਉਣ ਨੂੰ ਕਮਾਏ ਕਿਹਾ ਗਿਆ ਹੈਗਾ। ਕਿਉਂਕਿ ਬਹੁਤ ਸਾਰੇ ਸੁਣ ਵੀ ਲੈਂਦੇ, ਮੰਨ ਵੀ ਲੈਂਦੇ, ਪਰ ਉਹ ਚੱਲਦੇ ਨਹੀਂ ਹੈਗੇ, ਕਿਉਂਕਿ ਚੱਲਣਾ ਬੜਾ ਔਖਾ ਹੈਗਾ। ਇਸ ਕਰਕੇ ਗੁਰਬਾਣੀ ਦਾ ਸ਼ਬਦ ਹੈ, ਸੱਚ ਕਰਨੀ ਸੱਚ ਤਾ ਕੀ ਰਹਿਤ, ਸੱਚ ਹਿਰਦੇ ਸੱਤ ਮੁਖ ਕਹਿਤ। ਜਿਨ੍ਹਾਂ ਦੀ ਕਰਨੀ ਸੱਚ ਹੁੰਦੀ ਹੈਗੀ ਆ ਤੇ ਉਹਨਾਂ ਦੀ ਸੱਚੀ ਰਹਿਤ ਹੈਗੀ ਆ, ਉਹ ਫਿਰ ਉਹਨਾਂ ਦੇ ਹਿਰਦੇ ਵਿੱਚ ਵੀ ਸੱਚ ਹੁੰਦਾ ਹੈ ਤੇ ਸੱਚ ਦੀ ਉਹ ਗੱਲ ਕਰਦੇ ਹਨ। ਉਹ ਕਮਾਏ ਹੈਗਾ, ਉਹਨਾਂ ਨੇ ਸ਼ਬਦ ਦੀ ਕਮਾਈ ਕੀਤੀ ਹੈ, ਉਹਨਾਂ ਨੇ ਸ਼ਬਦ ਨੂੰ ਸਮਝਿਆ ਹੈ, ਉਹਦੇ ਅਨੁਸਾਰ ਜਿਹੜਾ ਆਪਣਾ ਜੀਵਨ ਢਾਲਿਆ ਹੈ। ਇਸ ਕਰਕੇ ਜਿਹੜੀ ਸੱਚ ਕਰਨੀ ਸੱਚੀ ਰਹਿਤ ਹੈਗੀ ਹੈ, ਸੱਚ ਅਨੁਸਾਰ ਚੱਲਣਾ ਸੱਚੀ ਰਹਿਤ ਹੈਗੀ ਹੈ। ਪਰ ਜਿਹੜੀ ਮਰਿਆਦਾ ਹੈ, ਮਰਿਆਦਾ ਕਿੱਥੋਂ ਆਈ ਹੈ? ਮਰਿਆਦਾ ਜਿਹੜੀ ਮਨ ਦੀ ਮਰਜ਼ੀ ਹੈ, ਉਹ ਮਰਿਆਦਾ ਹੈ। ਕਿਉਂਕਿ ਗੁਰਬਾਣੀ ਕਹਿੰਦੀ ਹੈ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਗੁਰਬਾਣੀ ਕਹਿੰਦੀ ਹਰੇਕ ਸਾਸ ਦੇ ਨਾਲ ਤੂੰ ਗੋਬਿੰਦ ਨੂੰ ਸਿਮਰ ਤੇ ਤੇਰੇ ਅੰਦਰੋਂ ਜਿਹੜੀ ਫਿਰ ਚਿੰਤਾ ਦੂਰ ਹੋ ਸਕਦੀ ਹੈ। ਭਾਵ ਆਪਾਂ ਜੇ ਹੁਕਮ ਵਿੱਚ ਚੱਲਦੇ ਹਾਂ ਤਾਂ ਆਪਣੀ ਚਿੰਤਾ ਦੂਰ ਹੋ ਸਕਦੀ ਹੈ। ਜੇ ਆਪਾਂ ਗੁਰ ਕੀ ਸੇਵਾ ਸ਼ਬਦ ਵਿਚਾਰ ਕਰਦੇ ਹਾਂ, ਕਿਉਂਕਿ ਅੰਦਰ ਜਿਹੜਾ ਬੈਠਾ ਹੈ ਉਹ ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਉਹਦਾ ਭੋਜਨ ਗਿਆਨ ਹੈ, ਉਹਨੂੰ ਗਿਆਨ ਮਿਲੇਗਾ ਤਾਂ ਉਹਦੀ ਚਿੰਤਾ ਦੂਰ ਹੋ ਜਾਏਗੀ ਤਾਂ ਆਪਣੀ ਵੀ ਚਿੰਤਾ ਦੂਰ ਹੋ ਜਾਏਗੀ, ਕਿਉਂਕਿ ਆਪਾਂ ਉਹਦਾ ਧਿਆਨ ਹੀ ਹਾਂ। ਤਾਂ ਇਸ ਕਰਕੇ ਉਹਨੂੰ ਧਿਆਉਣਾ ਹੈਗਾ ਜਾਂ ਉਹਨੂੰ ਸਮਝਣਾ ਹੈਗਾ। ਆਪ ਆਪਣੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੋਹੇ ਤੇਤੀ। ਕਿ ਜਿੱਦਾਂ ਕਿਸੇ ਦੀ ਬੁੱਧੀ ਹੈਗੀ, ਜਿੰਨੀ ਕੁ ਹੈਗੀ, ਉਹਦੇ ਅਨੁਸਾਰ ਤੇਰੀ ਵਿਆਖਿਆ ਕਰ ਰਿਹਾ, ਤੇਰੇ ਬਾਰੇ ਸਮਝਾ ਰਿਹਾ ਹੈ। ਹੁਕਮ ਮੰਨੇ ਤਾਂ ਹਰ ਮਿਲੇ, ਤਾਂ ਹਉਮੈ ਵਿੱਚੋਂ ਜਾਏ ਰਹਾਉ। ਜਿਹੜਾ ਹੁਕਮ ਨੂੰ ਮੰਨ ਲੈਂਦਾ ਹੈ ਉਹਦਾ ਆਪਣੇ ਮੂਲ ਨਾਲ ਮਿਲਾਪ ਹੋ ਜਾਂਦਾ ਹੈ, ਉਹਨੂੰ ਹਰ ਮਿਲ ਜਾਂਦਾ ਹੈ ਤੇ ਜਿਹੜੀ ਉਹਦੇ ਵਿੱਚੋਂ ਹਉਮੈ ਚਲੇ ਜਾਂਦੀ ਹੈ। ਹੁਣ ਹਰ ਕਿਵੇਂ ਮਿਲਿਆ ਹੈ? ਜਿੰਨਾ ਚਿਰ ਤਾਂ ਮੈਂ ਮੰਨਦਾ ਸੀ ਕਿ ਮੈਂ ਕੁਛ ਕਰਤਾ, ਉਹਨਾਂ ਚਿਰ ਤਾਂ ਹਰ ਦੇ ਨਾਲ ਵਿਰੋਧ ਸੀਗਾ। ਵਿਰੋਧ ਦਾ ਮਤਲਬ ਹੁੰਦਾ ਅੰਦਰ ਦੋ ਵਿਚਾਰ, ਇੱਕ ਮੇਰੀ ਮਨ ਦੀ ਮਰਜ਼ੀ ਹੈ ਤੇ ਇੱਕ ਸੱਚ ਦੀ ਮਰਜ਼ੀ ਹੈ, ਇੱਕ ਹੁਕਮ ਹੈਗਾ। ਜਦੋਂ ਆਪਾਂ ਇਸੇ ਕਰਕੇ ਆਪਾਂ ਕਹਿੰਦੇ ਹਾਂ ਕਿ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਲਾ, ਕਿਉਂਕਿ ਮਨ ਦੀ ਜਿਹੜੀ ਮਰਜ਼ੀ ਛੱਡਣੀ ਹੈਗੀ ਆ, ਉਹਨੂੰ ਹੁਕਮ ਅਨੁਸਾਰ ਚਲਾਉਣਾ ਹੈ। ਜਦੋਂ ਹੁਕਮ ਅਨੁਸਾਰ ਹੋ ਜਾਏਗਾ, ਅੰਦਰਲਾ ਤਾਂ ਪਹਿਲਾਂ ਹੀ ਹੁਕਮ ਹੀ ਬਣਦਾ ਹੈ, ਤਾਂ ਹਰ ਨਾਲ ਮਿਲਾਪ ਹੋ ਜਾਂਦਾ ਹੈ, ਹਰ ਨਾਲ ਹੀ ਮਿਲ ਜਾਂਦਾ ਹੈ। ਜਦੋਂ ਹਰ ਨਾਲ ਮਿਲ ਗਿਆ ਤਾਂ ਉਹ ਇੱਕ ਹੋ ਗਿਆ। ਇੱਕ ਹੋਣ ਤੋਂ ਬਾਅਦ ਫਿਰ ਉਹ ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ ਜੀਓ, ਫਿਰ ਉਹ ਸ਼ਬਦ ਵਿੱਚ ਸਮਾ ਜਾਂਦਾ ਹੈ। ਸ਼ਬਦ ਵਿੱਚ ਸਮਾਉਣ ਨਾਲ ਉਹ ਸ਼ਬਦ ਰੂਪ ਬਣ ਜਾਂਦਾ ਹੈ, ਹੁਕਮ ਰੂਪ ਬਣ ਜਾਂਦਾ ਹੈ ਤੇ ਸ਼ਬਦ ਵਿੱਚ ਸਮਾ ਜਾਂਦਾ ਹੈ, ਹੁਕਮ ਅਨੁਸਾਰੀ ਬਣ ਜਾਂਦਾ ਹੈ। ਰਹਾਉ ਹਉਮੈ ਸਭ ਸਰੀਰ ਹੈ, ਹਉਮੈ ਓਪਤ ਹੋਏ, ਹਉਮੈ ਵੱਡਾ ਗਵਾਰ ਹੈ, ਹਉਮੈ ਵਿੱਚ ਬੁੱਝ ਨਾ ਸਕੈ ਕੋਈ। ਇਹ ਹਉਮੈ ਦੇ ਕਰਕੇ ਸਾਰੇ ਸਰੀਰ ਹਨ ਤੇ ਹਉਮੈ ਤੋਂ ਇਹ ਉਤਪਤੀ ਹੋਈ ਹੈ ਸਾਰੀਆਂ ਚੀਜ਼ਾਂ ਦੀ। ਕਿਉਂਕਿ ਹਉਮੈ ਇਹੀ ਬੰਧਨਾ ਫਿਰ ਜੋਨੀ ਪਾਏ। ਹਉਮੈ ਦਾ ਇਹੀ ਬੰਧਨ ਆ, ਜਿੰਨਾ ਚਿਰ ਮੰਨਦਾ ਹੈ ਕਿ ਮੇਰੀ
ਹੋਂਦ ਮੇਰੀ ਐਗਜ਼ਿਸਟੈਂਸ ਹੈ, ਉਨਾ ਚਿਰ ਇਹ ਹਉਮੈ ਦੇ ਕਰਕੇ ਇਹਨੂੰ ਸਰੀਰ ਮਿਲਦਾ ਹੈਗਾ। ਤੇ ਇਹ ਸਭ ਤੋਂ ਵੱਡੀ ਅਗਿਆਨਤਾ ਹੈ। ਇਸ ਅਗਿਆਨਤਾ ਵਿੱਚ ਸੱਚ ਨੂੰ ਕੋਈ ਸਮਝ ਨਹੀਂ ਸਕਦਾ। ਜਿਹੜੇ ਗੱਲਾਂ ਕਰਦੇ ਹਨ ਕਿ ਅਸੀਂ ਸੱਚ ਨੂੰ ਬੁੱਝ ਲਿਆ ਹੈ, ਸੱਚ ਨੂੰ ਸਮਝ ਲਿਆ ਹੈ, ਉਹ ਸਭ ਝੂਠ ਬੋਲ ਰਹੇ ਹਨ। ਜੇ ਸੱਚ ਬੋਲ ਰਹੇ ਹਨ ਤਾਂ ਗੁਰਬਾਣੀ ਦੀ ਵਿਆਖਿਆ ਕਰਨ, ਗੁਰਬਾਣੀ ਦਾ ਗਿਆਨ ਦੂਸਰਿਆਂ ਤੱਕ ਪਹੁੰਚਾਉਣ, ਸੱਚ ਦੀ ਗੱਲ ਕਰਨ। ਫਿਰ ਉਹ ਵੱਡੇ ਵੱਡੇ ਗੁਰਦੁਆਰੇ ਨਹੀਂ ਬਣਾਉਂਦੇ, ਉਹਨਾਂ ਦਾ ਨਾਂ ਪਰਮੇਸ਼ਰ ਦੁਆਰ ਨਹੀਂ ਰੱਖਦੇ। ਪਰਮੇਸ਼ਰ ਦੁਆਰ ਜਿਹੜਾ ਪਰਮੇਸ਼ਰ ਦਾ ਦੁਆਰ ਤਾਂ ਦੇਖਣ ਵਾਲੀ ਗੱਲ ਹੀ ਨਹੀਂ ਹੈਗੀ, ਤੇ ਇਹਨਾਂ ਨੇ ਗੁਰਦੁਆਰਾ ਬਣਾ ਕੇ ਰੱਖ ਦਿੱਤਾ। ਤੇ ਇਹਦਾ ਇਸ ਤੋਂ ਪਤਾ ਲੱਗ ਜਾਂਦਾ ਕਿ ਕਿੰਨੇ ਕੁ ਗਿਆਨਵਾਨ ਹਨ। ਇਸੇ ਤਰ੍ਹਾਂ ਹਰਮੰਦਰ ਹੈ। ਹਰਮੰਦਰ ਇਹ ਸਰੀਰ ਹੈ, ਹਰ ਵਸੇ ਜਿਸ ਨਾਲ। ਹਰਮੰਦਰ ਤਾਂ ਉਹ ਸਰੀਰ ਹੈਗੀ, ਉਹ ਜੋਤ ਹੈਗੀ ਆ ਜਿਹੜਾ ਹੁਕਮ ਵਿੱਚ ਚੱਲਦਾ ਹੈਗਾ। ਪਰ ਇਹਨਾਂ ਨੇ ਹਰਮੰਦਰ ਵੀ ਬਾਹਰ ਬਣਾ ਦਿੱਤਾ। ਇਸ ਤਰ੍ਹਾਂ ਜਿਹੜਾ ਹੈਗਾ ਅੰਦਰਲਾ ਜੋ ਕੁਛ ਅੰਦਰ ਦੀਆਂ ਗੱਲਾਂ ਸੀ, ਜੋ ਆਪਣੇ ਧਿਆਨ ਨੂੰ ਅੰਤਰਮੁਖੀ ਕਰਨਾ ਸੀ, ਉਸ ਧਿਆਨ ਨੂੰ ਬਾਹਰਮੁਖੀ ਕੀਤਾ ਹੈ ਇਹਨਾਂ ਚੀਜ਼ਾਂ ਬਣਾ ਕੇ। ਇਸੇ ਕਰਕੇ ਜੋ ਕੁਛ ਹਿੰਦੂ ਮੱਤ ਵਿੱਚ ਚੱਲਦਾ ਸੀ ਉਹ ਹੀ ਸਿੱਖਾਂ ਵਿੱਚ ਆ ਗਿਆ ਹੈਗਾ। ਇਸੇ ਕਰਕੇ ਇਹ ਜਿਹੜੇ ਸੰਤ ਸਾਰੇ ਹਨ, ਅਸਲ ਵਿੱਚ ਇਹ ਜਿਹੜਾ ਹੈਗਾ ਇਹ ਸਨਾਤਨ ਮੱਤ ਦਾ ਹੀ ਪ੍ਰਚਾਰ ਕਰਦੇ ਹਨ, ਪਰ ਕੱਪੜੇ ਇਹਨਾਂ ਨੇ ਸਿੱਖਾਂ ਵਾਲੇ ਪਾਏ ਹੋਏ ਹਨ। ਇਸ ਕਰਕੇ ਇਹਨਾਂ ਨੂੰ ਸਮਝਣਾ ਬਹੁਤ ਹੀ ਜ਼ਰੂਰੀ ਹੈ ਕਿ ਸਭ ਤੋਂ ਵੱਧ ਜਿਹੜਾ ਧਰਮ ਦਾ ਨੁਕਸਾਨ ਕੀਤਾ ਹੈ ਇਹਨਾਂ ਨੇ ਕੀਤਾ ਹੈ। ਅੱਧੇ ਤੋਂ ਜ਼ਿਆਦਾ ਪਬਲਿਕ ਜਿਹੜੀ ਸੰਗਤ ਹੈਗੀ ਇਹਨਾਂ ਦੇ ਪਿੱਛੇ ਲੱਗੀ ਹੋਈ ਹੈਗੀ ਆ, ਤੇ ਇਹਨਾਂ ਨੇ ਆਪ ਤਾਂ ਸੱਚ ਸਮਝਿਆ ਨਹੀਂ ਹੈਗਾ ਤੇ ਦੂਸਰਿਆਂ ਨੂੰ ਕਿੱਥੋਂ ਸਮਝਾ ਦੇਣ। ਇਸੇ ਕਰਕੇ ਗੁਰਬਾਣੀ ਦਾ ਬਚਨ ਆਉਂਦਾ ਹੈ, ਹਿਰਨ ਬਾਜਾਂ ਤੇ ਸਿਕਦਾਰਾਂ ਇਹਨਾਂ ਪੜਿਆ ਨਾਉ, ਆਹੀ ਲਾਗੀ ਜਗਤ ਵਹਾਹਿਣ ਆਗੇ ਨਹੀਂ ਥਾਂ। ਤੇ ਹਿਰਨ ਤੇ ਬਾਜ ਨੂੰ ਸ਼ਿਕਾਰੀ ਸਿਖਾ ਦਿੰਦਾ ਹੈ ਤਾਂ ਕਿ ਦੂਸਰੇ ਹਿਰਨ ਤੇ ਬਾਜਾਂ ਨੂੰ ਫੜਿਆ ਜਾਵੇ ਤੇ ਉਹ ਆਪਣੀ ਫਾਹੀ ਵਿੱਚ ਫਸਾ ਲੈਂਦਾ। ਇਸ ਤਰ੍ਹਾਂ ਇਹਨਾਂ ਨੇ ਜਿਹੜੇ ਹੈਗੇ ਨਾ ਇਹ ਸੰਤ ਹੈਗੇ ਆ, ਥੋੜ੍ਹੀ ਬਹੁਤੀ ਇਹਨਾਂ ਨੇ ਗੁਰਬਾਣੀ ਸਮਝੀ ਹੈਗੀ ਆ ਜਾਂ ਉਹਦੇ ਬਾਰੇ ਥੋੜ੍ਹਾ ਬਹੁਤਾ ਗਿਆਨ ਹੈਗਾ, ਉਹਦੇ ਨਾਲ ਹੁਣ ਇਹ ਸ਼ਿਕਾਰੀ ਬਣ ਗਏ ਹਨ। ਇਹਨਾਂ ਨੇ ਆਪਣੇ ਹਿਰਨ ਵੀ ਤੇ ਬਾਜ ਵੀ ਸੰਗਤਾਂ ਵਿੱਚ ਛੱਡੇ ਹੁੰਦੇ ਹਨ, ਤੇ ਇਹਨਾਂ ਦੀਆਂ ਬੜੀਆਂ ਬੜੀਆਂ ਕਰਾਮਾਤਾਂ ਦੀ ਗੱਲ ਕਰਦੇ ਕਿ ਬਾਬਾ ਜੀ ਨੇ ਇਹ ਕਿਹਾ ਸੀ ਤੇ ਸਾਡਾ ਆਹ ਕੰਮ ਹੋ ਗਿਆ। ਬਸ ਆਪ ਤਾਂ ਉਹਦੇ ਚੁੰਗਲ ਵਿੱਚ ਫਸੇ ਹੁੰਦੇ ਹਨ, ਦੂਸਰਿਆਂ ਨੂੰ ਵੀ ਫਸਾ ਜਾਂਦੇ ਹਨ। ਇਸ ਕਰਕੇ ਦਸਵੰਧ ਲੈਂਦੇ ਹਨ। ਇਹ ਦਸਵੰਧ ਦਾ ਮਤਲਬ ਟੈਕਸ ਹੀ ਹੁੰਦਾ ਹੈਗਾ। ਹੁਣ ਇਹ ਜਿਹੜੇ ਹਨ ਆਪ ਦਸਵੰਧ ਲੈਂਦੇ, ਅੱਗੇ ਕਿਹਨੂੰ ਦਿੰਦੇ ਹੈਗੇ। ਅਸਲ ਵਿੱਚ ਦਸਵੰਧ ਦਾ ਮਤਲਬ ਗੁਰਬਾਣੀ ਅਨੁਸਾਰ ਇਹ ਹੈ, ਘਾਲ ਖਾਏ ਕਿਸ ਹੱਥੋਂ ਦੇ ਨਾਨਕ ਰਾਹ ਪਛਾਣੇ ਸੀ। ਹੁਣ ਇਹ ਦੋਨੇ ਪਾਸੇ ਸ਼ਬਦ ਲੱਗਦਾ ਹੈਗਾ। ਇੱਕ ਤਾਂ ਹੈਗਾ ਕਿ ਆਪ ਕਮਾਈ ਕਰੇ ਤਾਂ ਫਿਰ ਕਿਸੇ ਨੂੰ ਹੱਥੋਂ ਕੁਛ ਜੇ ਕਿਸੇ ਨੂੰ ਜ਼ਰੂਰਤ ਉਹਨੂੰ ਦੇ ਸਕਦਾ ਹੈ, ਪਰ ਜਦ ਸਾਰਾ ਕੁਛ ਪਰਮੇਸ਼ਰ ਦਾ ਹੈ ਤੇ ਜੇ ਮੈਂ ਕੁਝ ਦਿੰਦਾ ਤਾਂ ਉਹ ਮੇਰੀ ਐਗਜ਼ਿਸਟੈਂਸ ਹਉਮੈ ਕਰਕੇ ਹੈ। ਇਸ ਕਰਕੇ ਅਸਲ ਵਿੱਚ ਗੱਲ ਤਾਂ ਇਹ ਸੀ ਕਿ ਗੁਰਬਾਣੀ ਦਾ ਉਪਦੇਸ਼ ਉਹਨੂੰ ਸੁਣਨਾ, ਉਹਨੂੰ ਸਮਝਣਾ, ਉਹਨੂੰ ਬੁੱਝਣਾ ਹੈਗਾ। ਉਹਦੇ ਵਿੱਚ ਜਿਹੜਾ ਗਿਆਨ ਮਿਲਣਾ ਹੈਗਾ ਉਹ ਦੂਸਰਿਆਂ ਨੂੰ ਦੇਣਾ ਹੈ। ਗਿਆਨ ਤਾਂ ਇਹਨਾਂ ਨੂੰ ਖੁਦ ਨਹੀਂ ਹੈਗਾ ਤੇ ਇਹਨਾਂ ਨੇ ਦੂਸਰਿਆਂ ਨੂੰ ਕੀ ਦੇਣਾ ਹੈ। ਇਸੇ ਕਰਕੇ ਇਹ ਪੈਸੇ ਦੀ ਦਸਵੰਧ ਲੈਂਦੇ ਹਨ। ਪਹਿਲਾਂ ਅਸੀਂ ਇਹ ਸੁਣਿਆ ਸੀ ਕਿ ਜਿਹੜਾ ਆਮ ਤੌਰ 'ਤੇ ਅਸੀਂ ਇਹ ਸੰਗਤਾਂ ਵਿੱਚ ਸੁਣਦੇ ਹੁੰਦੇ ਸੀ ਕਿ ਜਿਹੜਾ ਗੁਰਦੁਆਰੇ ਦਾ ਧਾਨ ਹੈ ਜਾਂ ਜਿਹੜਾ ਚੜਾਵਾ ਹੈ ਇਹ ਜ਼ਹਿਰ ਹੈ, ਬਿਖ ਹੈਗਾ, ਇਹਨੂੰ ਖਾਣਾ ਨਹੀਂ ਚਾਹੀਦਾ ਹੈਗਾ। ਪਰ ਹੁਣ ਤਾਂ ਇਹ ਸੰਤ ਕੀ ਜਿੰਨੇ ਵੀ ਗੁਰਦੁਆਰਿਆਂ ਦੇ ਪ੍ਰਧਾਨ ਕੀ ਇਹ ਸਾਰਿਆਂ ਨੂੰ ਹਜਮ ਹੋ ਰਹੀ ਹੈ। ਜੇ ਇਹਨਾਂ ਨੂੰ ਇਹ ਜ਼ਹਿਰ ਹਜਮ ਹੋ ਰਹੀ ਹੈ ਤੇ ਦੂਸਰਿਆਂ ਨੂੰ ਕਿਵੇਂ ਰੋਕ ਸਕਦੇ ਹਨ। ਇਸ ਕਰਕੇ ਸਾਰੇ ਜ਼ਹਿਰ ਖਾ ਰਹੇ ਹਨ ਤੇ ਜ਼ਹਿਰ ਦਾ ਹੀ ਪ੍ਰਚਾਰ ਕਰ ਰਹੇ ਹਨ। ਹੁਣ ਇਹ ਹਉਮੈ ਵਿੱਚ ਭਗਤੀ ਹੈਗੀ ਆ। ਹਉਮੈ ਵਿੱਚ ਭਗਤ ਨਾ ਹੋਵਈ, ਹੁਕਮ ਨਾ ਬੁੱਝਿਆ ਜਾਏ। ਹਉਮੈ ਵਿੱਚ ਜੀਉ ਬੰਦ ਹੈ, ਨਾਮ ਨਾ ਵਸੇ ਮਨ ਆਏ। ਕਹਿੰਦੇ ਹਉਮੈ ਦੇ ਵਿੱਚ ਭਗਤੀ ਨਹੀਂ ਹੋ ਸਕਦੀ ਤੇ ਹੁਕਮ ਨੂੰ ਬੁੱਝਿਆ ਨਹੀਂ ਜਾ ਸਕਦਾ, ਤੇ ਹਉਮੈ ਦੇ ਵਿੱਚ ਜੀਉ ਬੰਦ ਹੈ। ਹਉਮੈ ਦੇ ਕਰਕੇ ਜੀਵਨ ਜਿਹੜਾ ਭਰਮ ਦੇ ਆਂਡੇ ਵਿੱਚ ਬੰਦ ਹੈਗਾ ਤੇ ਇਹਦੇ ਮਨ ਵਿੱਚ ਨਾਮ ਨਹੀਂ ਵਸ ਸਕਦਾ, ਕਿਉਂਕਿ ਹੁਕਮ ਬੂਝ ਪਰਮ ਪਦ ਪਾਈ। ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੇ ਮਨ ਵਸਿਆ ਨਿਰੰਕਾਰ। ਹੁਕਮ ਨੂੰ ਬੁੱਝਣਾ ਹੀ ਪਰਮ ਪਦ ਦੀ ਪ੍ਰਾਪਤੀ ਹੈਗੀ ਆ। ਪਰਮ ਪਦ ਦੀ ਪ੍ਰਾਪਤੀ ਜਿਹੜਾ ਹੁਕਮ ਵਿੱਚ ਚੱਲਦਾ ਹੈ, ਹੁਕਮ ਅਨੁਸਾਰ ਹੀ ਸਾਰੇ ਕੰਮ ਕਰਦਾ ਹੈ ਤੇ ਦੂਸਰਿਆਂ ਨੂੰ ਵੀ ਹੁਕਮ ਵਿੱਚ ਚੱਲਣ ਦਾ ਉਪਦੇਸ਼ ਦਿੰਦਾ ਹੈ ਜੋ ਜਿੰਨੀ ਕੁ ਉਹਨੂੰ ਸਮਝ ਆਉਂਦੀ ਹੈ। ਤੇ ਉਹਨੂੰ ਜਾ ਕੇ ਉਹਦੇ ਜਿਹੜਾ ਮਨ ਦੇ ਵਿੱਚ ਜਿਹੜਾ ਸੱਚ ਵਸਦਾ ਹੈਗਾ। ਪਰ ਜਿਹੜੇ ਇਹ ਆਪ ਤਾਂ ਇਹਨਾਂ ਨੇ ਸਮਝਿਆ ਹੀ ਨਹੀਂ ਹੈਗਾ ਸੱਚ ਨੂੰ, ਤੇ ਦੂਸਰੇ ਨੂੰ ਹੁਕਮ ਵਿੱਚ ਚੱਲਣ ਦਾ ਕੀ ਉਪਦੇਸ਼ ਦੇਣਗੇ। ਇਸ ਕਰਕੇ ਇਹ ਸਾਰੇ ਭਰਮ ਦੇ ਆਂਡੇ ਵਿੱਚ ਬੰਦ ਹੈਗੇ ਆ ਤੇ ਦੂਸਰਿਆਂ ਨੂੰ ਵੀ ਭਰਮ ਵਿੱਚ ਹੀ ਫਸਾ ਰਹੇ ਹਨ। ਨਾਨਕ ਸਤਿਗੁਰ ਮਿਲੀਐ ਹਉਮੈ ਗਈ, ਤਾਂ ਸੱਚ ਵਸਿਆ ਮਨ ਆਏ। ਸੱਚ ਕਮਾਵੇ ਸੱਚ ਰਹੇ, ਸੱਚੇ ਸੇਵ ਸਮਾਏ।
ਹਉਮੈ ਰੋਗ ਵੱਡਾ ਸੰਸਾਰ, ਗੁਰ ਕਿਰਪਾ ਤੇ ਇਹ ਰੋਗ ਜਾਏ, ਨਾਨਕ ਸਾਚੇ ਸਾਚ ਸਮਾਏ। ਹੁਣ ਜਿਹੜਾ ਹਉਮੈ ਦਾ ਰੋਗ ਬਹੁਤ ਵੱਡਾ ਸੰਸਾਰ ਨੂੰ ਲੱਗਿਆ ਹੋਇਆ ਹੈ, ਗੁਰ ਕਿਰਪਾ ਤੇ ਗਿਆਨ ਦੀ ਕਿਰਪਾ ਦੇ ਨਾਲ ਇਹ ਰੋਗ ਜਾਂਦਾ ਹੈ। ਫਿਰ ਨਾਨਕ ਸਾਚੇ ਸਾਚ ਸਮਾਏ, ਫਿਰ ਇਹ ਜਿਹੜਾ ਜੀਵ ਇਹ ਸਾਚਾ ਬਣ ਜਾਂਦਾ ਹੈ, ਫਿਰ ਇਹ ਜਿਹੜਾ ਸਾਚ ਵਿੱਚ ਸਮਾ ਜਾਂਦਾ, ਸੱਚ ਵਿੱਚ ਸਮਾ ਜਾਂਦਾ ਹੈਗਾ। ਹੁਣ ਨਾਨਕ ਸਤਿਗੁਰ ਮਿਲੀਏ ਹਉਮੈ ਗਈ, ਤਾਂ ਸੱਚ ਵਸਿਆ ਮਨ ਆਏ, ਸੱਚ ਕਮਾਵੇ ਸੱਚ ਰਹੇ, ਸੱਚੇ ਸੇਵ ਸਮਾਏ। ਨਾਨਕ ਜੀ ਕਹਿੰਦੇ ਹਨ, ਜਾਂ ਸਤਿਗੁਰ ਜੀ ਉਪਦੇਸ਼ ਕਰਦੇ ਹਨ, ਸੱਚ ਦਾ ਗਿਆਨ ਜਿਹਨੂੰ ਮਿਲ ਜਾਂਦਾ ਹੈ, ਜਿਹਨੂੰ ਸੱਚ ਦਾ ਗਿਆਨ ਮਿਲ ਗਿਆ ਹੈ, ਤਾਂ ਹੀ ਉਹ ਜਿਹਦੀ ਹਉਮੈ ਚਲੀ ਗਈ ਹੈ, ਉਹਨੂੰ ਹੀ ਸੱਚ ਦਾ ਗਿਆਨ ਮਿਲਿਆ ਹੈ। ਇਹ ਸਮਝਣਾ ਬਹੁਤ ਜ਼ਰੂਰੀ ਹੈ। ਨਾਨਕ ਸਤਿਗੁਰ ਮਿਲੀਏ ਹਉਮੈ ਗਈ, ਜਿਹਨੂੰ ਸੱਚ ਦਾ ਗਿਆਨ ਮਿਲ ਗਿਆ ਹੈ, ਇਹਦਾ ਮਤਲਬ ਹੈ ਉਹਦੀ ਹਉਮੈ ਚਲੇ ਗਈ। ਤਾਂ ਸੱਚ ਵਸਿਆ ਮਨ ਹੈ, ਤਾਂ ਉਹਦੇ ਮਨ ਵਿੱਚ ਸੱਚ ਵਸਿਆ ਹੈ, ਕਿਉਂਕਿ ਉਹਦੀ ਹਉਮੈ ਚਲੇ ਗਈ ਹੈ। ਕਿਉਂਕਿ ਹਉਮੈ ਦਾ ਨਾਵੇ ਨਾਲ ਵਿਰੋਧ ਹੈ। ਜੇ ਅੰਦਰ ਹਉਮੈ ਦਾ ਨਾਵੇ ਨਾਲ ਵਿਰੋਧ ਹੈ, ਜੇ ਅੰਦਰ ਹਉਮੈ ਹੈ ਤਾਂ ਫਿਰ ਸੱਚ ਨਹੀਂ ਵਸਿਆ। ਸੱਚ ਹੁਣ ਹਉਮੈ ਨੂੰ ਜਾਣਨ ਦਾ ਕਿਵੇਂ ਹੈ ਕਿ ਮੇਰੇ ਅੰਦਰ ਹਉਮੈ ਹੈ ਜਾਂ ਨਹੀਂ ਹੈ। ਗੁਰਬਾਣੀ ਦਾ ਵਚਨ ਹੈ, ਚਿੰਤਾ ਜਾਏ ਮਿਟੇ ਅਹੰਕਾਰ, ਤਿਸ ਜਨ ਕੋ ਕੋਇ ਨ ਪਹੁੰਚਨਾਰ। ਜਿਹਦੀ ਚਿੰਤਾ ਮਿਟ ਗਈ, ਇਹਦਾ ਮਤਲਬ ਹਉਮੈ ਮਿਟ ਗਈ ਹੈਗੀ ਆ, ਤੇ ਉਹਦੇ ਅੰਦਰ ਨਿਰੰਕਾਰ ਵਸ ਗਿਆ ਹੈ, ਸੱਚ ਵਸ ਗਿਆ ਹੈ, ਸ਼ਬਦ ਗੁਰੂ ਵਸ ਗਿਆ। ਇਹ ਨਿਸ਼ਾਨੀ ਹੈਗੀ ਆ। ਜੇ ਅੰਦਰ ਚਿੰਤਾ ਹੈ ਤੇ ਇਹਦਾ ਮਤਲਬ ਥੋੜ੍ਹੀ ਬਹੁਤੀ ਹਉਮੈ ਅਜੇ ਬਾਕੀ ਹੈ। ਉਹਨੂੰ ਅੱਗੇ ਤੋਂ ਅੱਗੇ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨਦੇ ਰਹਿਣਾ ਚਾਹੀਦਾ, ਉਹਦੀ ਵਿਚਾਰ ਕਰਦੇ ਰਹਿਣਾ ਚਾਹੀਦਾ। ਹੌਲੀ ਹੌਲੀ ਹੀਣੋ ਨੀਚ ਕਰੇ ਬੇਨੰਤੀ, ਸੱਚ ਨਾ ਛੋਡੋ ਭਾਈ, ਜਿਨੀ ਐਸਾ ਕਰ ਦੇਖਿਆ ਦੇਵੇ ਮਤ ਸਾਈ। ਹੁਣ ਜਦੋਂ ਮਨ ਨੂੰ ਆਪਾਂ ਮਨਾਉਣਾ ਹੈ, ਮਨ ਇਹ ਇੰਨਾ ਛੇਤੀ ਨਹੀਂ ਮੰਨਦਾ ਹੈਗਾ। ਆਪਣੀ ਬੁੱਧੀ ਜਿਹੜੀ ਪਹਿਲਾ ਸੰਸਾਰ ਵਾਲੀ ਹੈ, ਉਹਨੂੰ ਪਹਿਲੀ ਕਰੂਪ ਕੁਜਾਤ ਕਲਖਣੀ, ਸਹੁਰੇ ਪਈਏ ਬੁਰੀ। ਤੇ ਉਹ ਅੱਗੇ ਵੀ ਤਾਂ ਇੱਥੇ ਵੀ ਬੁਰੀ ਹੈਗੀ ਆ, ਕੁਜਾਤ ਹੈਗੀ, ਕਲਖਣੀ ਹੈਗੀ ਆ, ਲੋਕਾਂ ਨਾਲ ਵਿਰੋਧ ਕਰਦੀ ਹੈਗੀ ਆ, ਐਗਜ਼ਿਸਟੈਂਸ ਦੀ ਲੜਾਈ ਲੜ ਰਹੀ ਹੈਗੀ ਆ, ਉਹਨੂੰ ਕੁਜਾਤ ਕੁਲੱਖਣੀ ਕਿਹਾ ਗਿਆ ਹੈਗਾ। ਅਬ ਕੀ ਸੁੰਦਰ ਸੁਜਾਨ ਸੁਲੱਖਣੀ, ਸਹਿਜੇ ਉਦਰ ਤਰੀ। ਹੁਣ ਜਿਹੜੀ ਗੁਰੂ ਦੀ ਬਾਣੀ ਸੁਣ ਕੇ, ਜਾਂ ਕਹਿ ਲਓ ਕਿ ਗੁਰਬਾਣੀ ਦਾ ਵੇ ਸੁਣ ਕੇ ਮੰਨ ਕੇ ਉਹਦੇ ਵਿੱਚ ਜਿਹੜੀ ਸੋਝੀ ਆਈ, ਉਹਨੂੰ ਸੁਜਾਨ ਸੁਲੱਖਣੀ ਕਿਹਾ ਗਿਆ ਹੈ। ਤੇ ਉਹਦੇ ਆਉਣ ਦੇ ਨਾਲ ਜਿਹੜਾ ਅੰਦਰੋਂ ਹਉਮੈ ਗਈ ਹੈਗੀ ਆ। ਹੁਣ ਕੀ ਕਹਿੰਦੇ, ਸੱਚ ਕਮਾਵੇ ਸੱਚ ਰਹੇ, ਸੱਚੇ ਸੇਵ ਸਮਾਏ। ਹੁਣ ਸੱਚ ਦੀ ਕਮਾਈ ਕਰਦੇ ਆ, ਸੱਚ ਕਮਾਉਂਦੇ ਆ। ਸੱਚ ਕਮਾਉਣਾ ਕੀ ਹੈਗਾ? ਸੱਚ ਕਮਾਉਣਾ ਕੀ ਹੈ ਕਿ ਗੁਰਬਾਣੀ ਦਾ ਜਿਹੜਾ ਉਪਦੇਸ਼ ਸੁਣਿਆ ਮੰਨਿਆ, ਉਹਦੇ ਅਨੁਸਾਰ ਚੱਲਣਾ, ਮਨ 'ਤੇ ਲਾਗੂ ਕਰਕੇ, ਤੇ ਇਹ ਇਸ ਤਰ੍ਹਾਂ ਆਪਣਾ ਜਿਹੜਾ ਜੀਵਨ ਉਹ ਜੀਣਾ ਹੈ। ਸੱਚ ਕਮਾਵੇ ਸੱਚ ਰਹੇ, ਸੱਚੇ ਕਮਾਉਣਾ ਹੈ, ਤੇ ਜਿਹੜਾ ਸੰਤੋਖ ਦੇ ਵਿੱਚ ਹੀ ਆਪਣੇ ਆਪ ਨੂੰ ਰੱਖਣਾ ਹੈ। ਸੱਚੇ ਸੇਵ ਸਮਾਏ, ਸੱਚੇ ਦੀ ਸੇਵਾ ਕਰਨੀ ਹੈ ਤੇ ਉਹਦੇ ਵਿੱਚ ਸਮਾ ਜਾਣਾ ਹੈ। ਹੁਣ ਸੱਚੇ ਦੀ ਸੇਵਾ ਕੀ ਕਰਨੀ ਹੈਗੀ ਹੈ? ਸੇਵਾ ਇਹ ਕਰਨੀ ਹੈ ਕਿ ਜਿਹੜਾ ਗਿਆਨ ਦੀ ਸਮਝ ਆਈ ਹੈ, ਜਿੰਨੀ ਬੁੱਧੀ ਮਿਲੀ ਹੈ ਪਰਮੇਸ਼ਰ ਦੀ ਕਿਰਪਾ ਦੇ ਨਾਲ, ਜਿਹੜੀ ਸੱਚ ਦੀ ਸਮਝ ਆਈ ਹੈ, ਉਹ ਦੂਸਰਿਆਂ ਨੂੰ ਵੀ ਅੱਗੇ ਤੋਂ ਅੱਗੇ ਉਹਦੇ ਸਮਝਣ ਵਿੱਚ ਮਦਦ ਕਰਨੀ ਹੈਗੀ ਆ। ਤੇ ਜਿਹੜਾ ਮਦਦ ਕਰੇਗਾ ਤੇ ਉਹਨੂੰ ਅੱਗੇ ਤੋਂ ਅੱਗੇ ਗਿਆਨ ਮਿਲਦਾ ਰਹਿੰਦਾ ਹੈਗਾ। ਇਹੋ ਹੀ ਸਭ ਤੋਂ ਵੱਡੀ ਇਹ ਸੇਵਾ ਹੈਗੀ ਆ। ਵਿੱਚ ਦੁਨੀਆ ਸੇਵ ਕਮਾਈ ਹੈ, ਤਾਂ ਦਰ ਗਏ ਵੈਸਣ ਪਾਈ ਹੈ, ਕਹੋ ਨਾਨਕ ਬਾਂਹ ਲੁਟਾਈਏ। ਹੁਣ ਦੁਨੀਆ ਦੇ ਵਿੱਚ ਜਿਹੜੀ ਸੇਵਾ ਕਮਾਉਣੀ ਹੈਗੀ ਆ, ਹੁਣ ਜਿਹੜਾ ਤਾਂ ਸੰਸਾਰੀ ਬੰਦਾ, ਉਹਨੇ ਜਿਹੜੀ ਕਮਾਈ ਕੀਤੀ ਉਹਦੇ 'ਚ ਦਸਵੰਧ ਦੇਣੀ ਹੈ ਸੰਤ ਨੂੰ। ਤੇ ਜੇ ਉਹਨੇ ਠੱਗੀ ਠੋਰੀ ਦਾ ਧਨ ਇਕੱਠਾ ਕੀਤਾ ਤਾਂ ਸੰਤ ਨੂੰ ਠੱਗੀ ਠੋਰੀ ਵਾਲਾ ਦੇਣਾ ਹੈਗਾ, ਤੇ ਸੰਤ ਨੇ ਵੀ ਫਿਰ ਉਹੋ ਜਿਹੇ ਕੰਮ ਕਰਨੇ ਹੈਗੇ ਆ। ਇਸੇ ਕਰਕੇ ਸੰਤਾਂ ਦੀ ਜਿਹੜੀ ਹੈਗੀ ਆ, ਇੱਕ ਹਰਕਾ ਸੰਤ ਹੁੰਦਾ, ਇੱਕ ਸੰਸਾਰੀ ਸੰਤ ਹੁੰਦਾ ਹੈ। ਹਰਕਾ ਸੰਤ ਜਿਹੜਾ ਹੁਕਮ ਵਿੱਚ ਚੱਲਦਾ ਹੈ, ਹੁਕਮ ਅਨੁਸਾਰ ਹੀ ਹੈਗਾ, ਉਹਦਾ ਸਰੀਰ ਨਹੀਂ ਹੁੰਦਾ, ਉਹ ਅੰਦਰ ਵਾਲੇ ਨੂੰ ਕਿਹਾ ਗਿਆ ਹੈਗਾ। ਇਹ ਜਿਹੜੇ ਕੱਪੜਿਆਂ ਵਾਲੇ ਸੰਤ, ਇਹ ਸੰਤ ਇਕੱਲੇ ਹੀ ਸੰਤ ਹਨ। ਤਾਂ ਇਹ ਜਿਹੜੇ ਹਨ, ਇਹ ਦੁਨੀਆ ਦੇ ਵਿੱਚ ਜੋ ਕੁਝ ਕਰਦੇ ਆਪਾਂ ਨੂੰ ਪਤਾ ਹੀ ਹੈਗਾ। ਹੁਣ ਦੁਨੀਆ ਦੇ ਵਿੱਚ ਸੇਵਾ ਕੀ ਕਰਨੀ ਹੈ? ਦੁਨੀਆ ਦੇ ਵਿੱਚ ਸੇਵਾ ਕਰਨੀ ਹੈਗੀ ਆ ਗੁਰ ਕੀ ਸੇਵਾ, ਸ਼ਬਦ ਵਿਚਾਰ ਕਰਨੀ ਹੈ। ਜਿਹੜਾ ਸ਼ਬਦ ਵਿਚਾਰ ਕਰਦਾ, ਉਹਦੇ ਵਿੱਚ ਜਿਹੜੀ ਕਮਾਈ ਹੋਣੀ ਹੈ, ਜਿਹੜੀ ਉਹਦੇ ਵਿੱਚੋਂ ਸਮਝ ਆਉਣੀ ਆ, ਜਿਹੜੀ ਉਹਦੇ ਵਿੱਚੋਂ ਸੋਝੀ ਆਉਣੀ ਆ, ਉਹਦਾ ਫਿਰ ਦੂਸਰਿਆਂ ਦੇ ਨਾਲ ਸ਼ਬਦ ਵਿਚਾਰ ਕਰਨੀ ਆ, ਦੂਸਰਿਆਂ ਨੂੰ ਗਿਆਨ ਗੁਰਬਾਣੀ ਦਾ ਉਪਦੇਸ਼ ਸਮਝਣ ਵਿੱਚ ਹੈਲਪ ਕਰਨੀ ਆ। ਤਾਂ ਦਰ ਗਏ ਵੈਸਣ ਪਾਈ ਹੈ, ਤਾਂ ਹਿਰਦੇ ਦੇ ਵਿੱਚ ਜਿਹੜਾ ਮਨ ਧਿਆਨ ਬਾਹਰ ਮੁਖੀ ਹੁੰਦਾ ਹੈ, ਅੰਤਰਮੁਖੀ ਹੁੰਦਾ ਹੈ। ਕਹੋ ਨਾਨਕ ਬਾਂਹ ਲੁਟਾਈ ਹੈ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਇਸ ਤਰ੍ਹਾਂ ਕਰੇਗਾ, ਉਹਨੂੰ ਪਰਮੇਸ਼ਰ ਆਪਣੀ ਬੁੱਕਲ ਵਿੱਚ ਲੈ ਲਏਗਾ, ਆਪਣੇ ਨਾਲ ਗਲ ਨਾਲ ਲਾ ਲਵੇਗਾ। ਹੁਣ ਗਲ ਨਾਲ ਲਾਉਣ ਦਾ ਕੋਈ ਉਹਦਾ ਫਿਜ਼ੀਕਲ ਬਾਡੀ ਨਹੀਂ ਹੈ,
ਗਲ ਨਾਲ ਲਾ ਲੈਣ ਦਾ ਮਤਲਬ ਹੈ ਕਿ ਉਹਦੀ ਅਗਿਆਨਤਾ ਦੂਰ ਕਰਨੀ ਹੈਗੀ ਆ। ਇਹ ਉਹਨੂੰ ਸੱਚ ਸਮਝਾਉਣਾ ਹੈ ਕਿ ਭਾਈ ਤੂੰ ਸਰੀਰ ਨਹੀਂ ਹੈ। ਜਿਹੜਾ ਸਰੀਰ ਹੈ ਤੈਨੂੰ ਮਿਲਿਆ ਕਿਸ ਦੇ ਲਈ ਹੈ। ਭਈ ਪ੍ਰਾਪਤ ਮਾਨਕ ਦਿਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੁਣ ਇਹ ਜਿਹੜਾ ਸਰੀਰ ਤੈਨੂੰ ਮਿਲਿਆ ਹੈਗਾ ਸੱਚ ਨੂੰ ਸਮਝਣ ਦੇ ਲਈ ਮਿਲਿਆ ਹੈਗਾ, ਤੇ ਸੱਚ ਨੂੰ ਸਮਝ ਲੈ ਤੇ ਤੇਰਾ ਛੁਟਕਾਰਾ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।